ਦੋਸਤੋ ਕੀ ਹਾਲ ਚਾਲ ਆ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਇੱਕ ਬਹੁਤ ਅਹਿਮ ਤੇ ਜ਼ਰੂਰੀ ਜਾਣਕਾਰੀ ਲੈ ਕੇ ਆਏ ਹਾਂ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਕਹਿੰਦੇ ਕਿ ਸਾਡੇ ਕੋਲ ਪੈਸਾ ਨਹੀਂ, ਅਸੀਂ ਪਰ ਫੋਰਨ ਸੈਟਲ ਹੋਣਾ ਚਾਹੁੰਦੇ ਹਾਂ, ਪਰ ਉਹ 'ਚ ਇੱਕ ਚੀਜ਼ ਹੋਣੀ ਬਹੁਤ ਜ਼ਰੂਰੀ ਆ ਕਿ ਉਹ ਬੰਦਾ ਪੜ੍ਹਨਾ ਚਾਹੀਦਾ ਵਾ। ਸੋ ਮੈਂ ਇੱਕ ਇਹੋ ਜਿਹੇ ਮੁਲਕ ਬਾਰੇ ਗੱਲ ਕਰਨ ਜਾ ਰਿਹਾ ਹਾਂ ਜਿੱਥੇ ਤੁਸੀਂ ਬਿਨਾਂ ਪੈਸੇ ਖਰਚੇ ਪੜ੍ਹਾਈ ਵੀ ਕਰ ਸਕਦੇ ਆ ਤੇ ਉੱਤੇ ਸੈਟਲ ਵੀ ਹੋ ਸਕਦੇ, ਨਾਲ ਨਾਲ ਤੁਹਾਨੂੰ ਹੋਰ ਬਹੁਤ ਸਾਰੇ ਬੈਨੀਫਿਟ ਮਿਲੂਗੇ। ਮੈਂ ਗੱਲ ਕਰ ਰਿਹਾ ਹਾਂ ਯੂਰਪ ਦੀ। ਯੂਰਪ ਦੀ ਸ਼ੈਂਗਨ ਕੰਟਰੀ ਪੁਰਤਗਾਲ ਦੀ, ਜਿੱਥੇ ਅੱਜ ਦੇ ਟਾਈਮ 'ਚ TRC ਲੈਣੀ ਵੀ ਔਖੀ ਆ, ਪਰ ਇਸ ਪ੍ਰੋਗਰਾਮ ਰਾਹੀਂ ਜਿੱਥੇ ਤੁਹਾਨੂੰ TRC ਵੀ ਮਿਲੇਗੀ, ਉੱਥੇ ਬਿਲਕੁਲ ਤੁਹਾਨੂੰ ਪੜ੍ਹਾਈ ਮੁਫਤ ਦੇ ਨਾਲ ਨਾਲ ਹੋਰ ਬਹੁਤ ਸਾਰੇ ਬੈਨੀਫਿਟ ਮਿਲੂਗੇ। ਸੋ ਮੈਂ ਗੱਲ ਕਰ ਰਿਹਾ ਹਾਂ ਪੁਰਤਗਾਲ ਗਵਰਨਮੈਂਟ ਸਕਾਲਰਸ਼ਿਪ 2026 ਦੀ। ਦੋਸਤੋ ਇਹ ਸਕਾਲਰਸ਼ਿਪ ਖਾਸ ਕਰਕੇ ਜਿਹੜੇ ਪੜ੍ਹਨ ਦੇ ਚਾਹਵਾਨ ਨੇ, ਬੈਚਲਰ ਜਾਂ ਮਾਸਟਰ ਜਾਂ PhD ਕਰਨੀ ਚਾਹੁੰਦੇ ਆ ਸਟੱਡੀ ਪੁਰਤਗਾਲ ਦੇ ਵਿੱਚ, ਇਹ ਉਹਨਾਂ ਵਾਸਤੇ ਜਿਹੜਾ ਪ੍ਰੋਗਰਾਮ ਹੈਗਾ ਵਾ। ਇਹਦੀ ਡੈਡਲਾਈਨ ਇਸ ਮਹੀਨੇ 30 ਸਤੰਬਰ 2025 ਹੈ। ਸੋ ਮੈਨੂੰ ਵੀ ਸਰਚ ਕਰਨ ਦੇ ਦੌਰਾਨ ਲੇਟ ਪਤਾ ਲੱਗਾ, ਕਿਉਂਕਿ ਮੇਰਾ ਇੰਟਰਸਟ ਸੀਗਾ ਬਹੁਤ ਸਾਰੇ ਏਸ਼ੀਅਨ, ਖਾਸ ਕਰਕੇ ਆਪਣੇ ਪਾਕਿਸਤਾਨ, ਨੇਪਾਲ ਜਾਂ ਇੰਡੀਆ ਤੋਂ ਕੁਝ ਮੇਰੇ ਯਾਰ ਦੋਸਤ ਸੀਗੇ, ਤੇ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਤੇ ਪਤਾ ਲੱਗਾ ਕਿ ਇਹ ਪ੍ਰੋਗਰਾਮ ਹਰ ਸਾਲ ਚੱਲਦੇ ਆ। ਸੋ ਮੈਂ ਉਸ ਤੇ ਸਰਚ ਦੇ ਦੌਰਾਨ ਇਹ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ। ਸੋ ਇਹ ਪ੍ਰੋਗਰਾਮ ਰਾਹੀਂ ਤੁਸੀਂ ਜਿੱਥੇ ਬੈਚਲਰ ਜਾਂ ਮਾਸਟਰ PhD ਬਿਨਾਂ 1 ਰੁਪਈਆ ਖਰਚੇ ਮੁਫਤ ਪੜ੍ਹਾਈ ਕਰ ਸਕਦੇ ਆ। ਨਾਲ ਨਾਲ ਤੁਹਾਨੂੰ ਹੈਲਥ ਇੰਸ਼ੋਰੈਂਸ ਦੇ ਨਾਲ ਨਾਲ ਗੌਰਮੈਂਟ ਤੁਹਾਨੂੰ ਵੀਜ਼ਾ ਦੀ ਪੂਰੀ ਗਾਈਡੈਂਸ ਦਊਗੀ ਤੇ ਤੁਹਾਡਾ 1 ਵੀ ਰੁਪਈਆ ਜਿਹੜਾ ਨਹੀਂ ਲੱਗੇਗਾ, ਸਾਰਾ ਜਿਹੜਾ ਕਵਰ ਕੀਤਾ ਜਾਏਗਾ ਪੁਰਤਗਾਲ ਦੀ ਗੌਰਮੈਂਟ ਵੱਲੋਂ। ਇਹ ਕਿਸੇ ਇੱਕ ਮੁਲਕ ਜਾਂ ਇੱਕ ਕਿਸੇ ਸਪੈਸੀਫਿਕ ਰੀਜ਼ਨ ਲਈ ਨਹੀਂ ਹੈ, ਪੂਰੀ ਦੁਨੀਆ ਤੋਂ ਤੁਸੀਂ ਕਿਤੇ ਵੀ ਬੈਠੇ ਇਹ ਚੀਜ਼ ਦਾ ਲਾਹਾ ਲੈ ਸਕਦੇ ਆ, ਅਪਲਾਈ ਕਰ ਸਕਦੇ ਆ। ਸੋ ਹੁਣ ਆਪਾਂ ਗੱਲ ਕਰਦੇ ਆ ਇਸ ਪ੍ਰੋਗਰਾਮ 'ਚ ਐਂਟਰ ਕਰਨ ਵਾਸਤੇ ਕਿਹੜੀਆਂ ਚੀਜ਼ਾਂ ਦੀਆਂ ਜ਼ਰੂਰੀ ਆ। ਇਸ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਡਾਇਰੈਕਟਰ ਜਨਰਲ ਆਫ ਹਾਇਰ ਐਜੂਕੇਸ਼ਨ 'ਚ ਡਿਪਾਰਟਮੈਂਟ ਦੇ ਪੋਰਟਲ ਤੇ ਜਾ ਕੇ ਅਪਲਾਈ ਕਰਨਾ ਪਊਗਾ। ਪਰ ਉਸ ਤੋਂ ਪਹਿਲਾਂ ਜਿਹੜੀ ਚੀਜ਼ ਜ਼ਰੂਰੀ ਆ ਉਹ ਹੈਗੀ ਆ ਸਕਾਲਰਸ਼ਿਪ। ਸਕਾਲਰਸ਼ਿਪ ਲੈਣ ਵਾਸਤੇ ਤੁਹਾਨੂੰ ਯੂਨੀਵਰਸਿਟੀ ਜਿਹੜੀਆਂ ਟੌਪ ਦੀਆਂ ਯੂਰਪ ਦੀਆਂ ਤੇ ਵਰਲਡ ਦੀਆਂ ਯੂਨੀਵਰਸਿਟੀ ਆ, ਜਿਵੇਂ ਯੂਨੀਵਰਸਿਟੀ ਆਫ ਲਿਸਬਨ ਹੋ ਗਈ, ਪੋਰਟੋ, ਅਲਗਾਰਵੇ, ਕੁੰਬਰਾ, ਸੋ ਇੱਦਾਂ ਦੀਆਂ ਟੌਪ ਦੀਆਂ ਯੂਨੀਵਰਸਿਟੀਆਂ 'ਚ ਤੁਸੀਂ ਆਪਣੀ ਬੈਕਗਰਾਉਂਡ ਦੇ ਹਿਸਾਬ ਨਾਲ ਕੋਰਸ ਸਿਲੈਕਟ ਕਰਕੇ ਅਸੈਪਟੈਂਸ ਲੈਟਰ, ਭਾਵ ਜਿਹਨੂੰ ਕੀ ਕਹਿ ਦਈਏ ਇੱਕ ਅਰਜੀ ਦੇਣਾ ਕਿ ਮੈਂ ਇਹ ਕੋਰਸ ਵਿੱਚ ਐਡਮਿਸ਼ਨ ਲੈਣ ਦਾ ਚਾਹਵਾਨ ਹਾਂ, ਤੇ ਉਹ ਜਦੋਂ ਤੁਹਾਨੂੰ ਆ ਜਾਂਦਾ ਹੈ ਉਸ ਤੋਂ ਬਾਅਦ ਵਾਲਾ ਅਗਲਾ ਜਿਹੜਾ ਪ੍ਰੋਸੈਸ ਸਟਾਰਟ ਹੋਏਗਾ। ਸੋ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਈ ਹੈ, ਮੈਂ ਪਹਿਲੀ ਦੱਸਦਾ। ਇਸ ਵਿੱਚ ਉਹੀ ਲੋਕ ਅਪਲਾਈ ਕਰ ਸਕਦੇ ਆ ਜਿਹੜੇ ਘੱਟੋ ਘੱਟ +2 ਪੜ੍ਹੇ ਆ, ਬੈਚਲਰ ਕਰਨੀ ਚਾਹੁੰਦੇ ਆ, ਜਾਂ ਬੈਚਲਰ ਕੀਤੀ ਹੋਈ ਆ ਮਾਸਟਰ ਕਰਨੀ ਚਾਹੁੰਦੇ ਆ, ਜਾਂ ਮਾਸਟਰ ਕੀਤੀ ਆ ਤਾਂ PhD ਕਰਨੀ ਚਾਹੁੰਦੇ ਆ। ਜਦੋਂ ਤੁਹਾਡੇ ਕੋਲ ਯੂਨੀਵਰਸਿਟੀ ਦਾ ਅਸੈਪਟੈਂਸ ਲੈਟਰ ਆ ਗਿਆ, ਉਸ ਤੋਂ ਬਾਅਦ ਤੁਸੀਂ ਜਿੰਨੇ ਵੀ ਆ ਤੁਹਾਡੇ ਐਕੈਡਮਿਕ ਸਰਟੀਫਿਕੇਟਸ ਆ, ਤੁਹਾਡੀ ਪਾਸਪੋਰਟ ਤੇ ਉਹਦੀ ਪਾਸਪੋਰਟ ਦੀ ਫੋਟੋ, ਜਿਹੜੀ ਫੋਟੋ ਸਾਈਜ਼ ਹੈਗੀ ਆ 80% ਫੇਸ ਵਾਲੀ, ਇੱਕ CV ਤੁਸੀਂ ਲਿਖਿਆ ਵਾ ਆਪਣੇ ਡਿਟੇਲ ਵਿੱਚ, ਉਹ ਨਾਲ ਲਾਉਂਗੇ। ਨਾਲ ਨਾਲ ਤੁਹਾਨੂੰ ਜਿਹੜਾ ਇੱਕ ਰਿਕਮੈਂਡੇਸ਼ਨ ਲੈਟਰ ਵੀ ਲਿਖਣਾ ਪੈਣਾ ਕਿ ਉਹ ਤਾਂ ਤੁਸੀਂ ਆਪਣੇ, ਜੇ ਸਕੂਲ ਦੇ ਕਿਸੇ ਟੀਚਰ ਕੋਲੋਂ, ਜੇ ਤੁਸੀਂ ਬੈਚਲਰ ਕਰਨ ਜਾ ਰਹੇ ਹੋ, ਜੇ ਕਾਲਜ ਵਿੱਚ ਆ ਤਾਂ ਆਪਣੇ ਕਿਸੇ ਪ੍ਰੋਫੈਸਰ ਤੋਂ ਲਿਖਾ ਸਕਦੇ ਆ ਕਿ ਮੇਰੇ ਪ੍ਰੋਫੈਸਰ ਨੇ ਇਹ ਰਿਕਮੈਂਡ ਕੀਤਾ ਕਿ ਇਹ ਕੋਰਸ ਕਰ, ਇਹ ਤੇਰੇ ਵਾਸਤੇ ਵਧੀਆ ਰਹੇਗਾ। ਸੋ ਉਹਨੂੰ ਰਿਕਮੈਂਡੇਸ਼ਨ ਲੈਟਰ ਕਹਿ ਦਿੰਦੇ ਕਿ ਇਹ ਯੂਨੀਵਰਸਿਟੀ ਤੇ ਇਹ ਕੋਰਸ ਤੇਰੇ ਵਾਸਤੇ ਬੈਸਟ ਆ। ਤੇ ਪਰ ਜੇ ਤੁਸੀਂ PhD ਕਰਨੀ ਆ ਤਾਂ ਤੁਹਾਨੂੰ ਗੌਰਤਲਬ ਪਤਾ ਹੀ ਹੋਏਗਾ, ਮੋਸਟਲੀ ਆਪਣੇ ਰਿਸਰਚ ਦੀ ਜਿਹੜੀ ਇੱਕ ਪ੍ਰਪੋਜ਼ਲ ਦੀ ਫਾਰਮ 'ਚ PDF ਬਣਾ ਕੇ ਉਹ ਵੀ ਦੇਣੀ ਪਏਗੀ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ PhD ਜਿਹੜਾ ਬੰਦਾ ਕਰਨ ਆ ਰਿਹਾ ਵਾ ਕਿਸ ਸਬਜੈਕਟ 'ਤੇ ਕਰਨੀ ਹੈ ਤੇ ਕਿਉਂ ਕਰਨੀ ਹੈ, ਤੇ ਇਸ ਦਾ ਕੀ ਬੈਨੀਫਿਟ ਹੋਏਗਾ ਪੁਰਤਗਾਲ ਨੂੰ ਜਾਂ ਉਸ ਪੜ੍ਹਨ ਆ ਰਹੇ ਬੱਚੇ ਨੂੰ। ਹੁਣ ਜਦੋਂ ਇਹ ਸਾਰੀਆਂ ਤੁਸੀਂ ਚੀਜ਼ਾਂ ਲੈ ਕੇ ਅਪਲਾਈ ਕਰਦੇ ਆ, ਤੇ ਉਸ ਤੋਂ ਬਾਅਦ ਜਿਹੜੀ ਸਕਾਲਰਸ਼ਿਪ ਅਪਰੂਵ ਹੁੰਦੀ ਆ, ਬਹੁਤਿਆਂ ਦਾ ਸਵਾਲ ਇਹ ਵੀ ਹੋਵੇਗਾ ਕਿ ਜੇ ਕੋਈ ਗਰੀਬ ਆ ਪਰਿਵਾਰ ਤੋਂ, ਕੀ ਉਹ ਸਕਾਲਰਸ਼ਿਪ ਅਪਲਾਈ ਕਰ ਸਕਦਾ ਵਾ? ਬਿਲਕੁਲ ਕਰ ਸਕਦਾ ਵਾ। ਉਹਦੀ ਇੱਕ ਕੰਡੀਸ਼ਨ ਆ ਕਿ ਜੇ ਤੁਹਾਡੀ ਫੈਮਿਲੀ ਦੀ ਇਨਕਮ, ਉਹਦੀ ਇੱਕ ਕੰਡੀਸ਼ਨ ਆ, ਜੇ ਤੁਹਾਡੀ ਫੈਮਿਲੀ ਦੀ ਇਨਕਮ ਜਿਹੜੀ 11,000 ਯੂਰੋ ਆ, ਜਾਂ ਟੋਟਲ ਜਿਹੜੀ ਪ੍ਰਾਪਰਟੀ ਦੀ ਜਿਹੜੀ ਵੈਲਿਊ ਆ 1,10,000 ਯੂਰੋ ਦੇ ਕਰੀਬ ਆ, ਤੇ ਉਸ ਤੋਂ ਥੱਲੇ ਵਾਲੇ ਜਿਹੜੇ ਇਹ ਅਪਲਾਈ ਕਰ ਸਕਦੇ ਆ। ਸੋ ਇਹ ਕੰਡੀਸ਼ਨ ਹੈਗੀ ਆ, ਜੇ ਤੁਹਾਡੀ ਫੈਮਿਲੀ, ਤੁਸੀਂ ਗਰੀਬ ਤਬਕੇ ਤੋਂ ਆ, ਬਿਲੋਂਗ ਕਰਦੇ, ਪਰ ਤੁਹਾਡੇ 'ਚ ਕਾਬਲੀਅਤ ਹੈਗੀ ਆ ਪੜ੍ਹਾਈ ਕਰਨ ਦੀ, ਤਾਂ ਤੁਸੀਂ ਇਹ ਸਕਾਲਰਸ਼ਿਪ ਲਈ 100% ਐਲੀਜੀਬਲ ਹੋ।
ਸੋ ਬਹੁਤੇ ਕਮੈਂਟਾਂ 'ਚ ਪੁੱਛਣਗੇ ਕਿ ਲਿੰਕ ਕਿੱਥੇ ਆ, ਉਹ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮੈਂ ਆਲਰੇਡੀ ਦੇ ਚੁੱਕਿਆ ਵਾਂ। ਉੱਥੇ ਜਾ ਕੇ ਤੁਸੀਂ ਕਲਿੱਕ ਕਰਕੇ ਇਸ 30 ਸਤੰਬਰ ਤੋਂ ਪਹਿਲਾਂ ਜਿਹੜਾ ਮੇਰੀਆਂ ਦੱਸੀਆਂ ਹੋਈਆਂ ਯੂਨੀਵਰਸਿਟੀਜ਼ ਆ, ਅਲੱਗ-ਅਲੱਗ ਸ਼ਹਿਰ, ਚਾਹੇ ਉਹ ਲਿਸਬਨ ਆ, ਪੋਰਤੋ ਆ, ਅਲਗਾਰਵੇ ਆ, ਕੁੰਬਰਾ ਵਾ, ਅਪਲਾਈ ਕਰ ਸਕਦੇ ਆ। ਪਰ ਉਹਦੇ ਵਾਸਤੇ ਤੁਹਾਨੂੰ ਯੂਨੀਵਰਸਿਟੀ ਦੀ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਵੈਬਸਾਈਟ ਤੇ ਵੀ ਜਾਣਾ ਪਊਗਾ। ਸੋ ਉਸ ਦੇ ਅਕੋਰਡਿੰਗ ਤੁਸੀਂ ਅਸੈਪਟੈਂਸ ਲੈਟਰ ਲੈਣ ਤੋਂ ਬਾਅਦ ਆ ਜਿਹੜਾ ਪ੍ਰੋਸੀਜਰ ਸ਼ੁਰੂ ਕਰੂੰਗੇ। ਸੋ ਕੋਸ਼ਿਸ਼ ਕਰੋ ਜਲਦ ਤੋਂ ਜਲਦ ਇਹ ਸਟੈਪ ਲੈਣ ਦੀ, ਕਿਉਂਕਿ ਦਿਨ ਬਹੁਤ ਘੱਟ ਬਚੇ ਨੇ। ਪਰ ਪ੍ਰੋਸੀਜਰ ਆ ਉਹ ਬਹੁਤ ਸਰਲ ਵਾ, ਤੇ ਨਾਲ ਜਿੱਥੇ ਸਾਨੂੰ ਯੂਨੀਵਰਸਿਟੀ ਪੂਰੀ ਮਦਦ ਦੇਵੇਗੀ, ਨਾਲ ਵੀਜ਼ੇ ਦੀ ਸਾਨੂੰ ਗਵਰਨਮੈਂਟ ਪੂਰੀ ਸਪੋਰਟ ਕਰੂਗੀ। ਸੋ ਵੀਜ਼ੇ ਤੋਂ ਬਾਅਦ ਜਿੱਥੇ TRC 'ਚ ਵੀ ਤੁਹਾਡੀ ਪੂਰੀ ਜਿਹੜੀ ਆ ਫ੍ਰੀ ਆਫ ਕਾਸਟ ਜਿਹੜੀ ਗਵਰਨਮੈਂਟ ਨੇ ਮਦਦ ਕਰਨੀ ਆ, ਨਾਲ 1 ਰੁਪਈਆ ਨਹੀਂ ਤੁਹਾਡਾ ਫੀਸ ਦਾ ਲੱਗਣਾ, ਉਲਟਾ ਤੁਹਾਨੂੰ ਗਵਰਨਮੈਂਟ ਪੈਸੇ ਦੇਗੀ। ਸੋ 1250 ਯੂਰੋ 1 ਮਹੀਨੇ ਦਾ ਜਿਹੜਾ ਖਰਚਾ ਤੁਹਾਡੇ ਖਾਤੇ 'ਚ ਆਏਗਾ। ਸੋ ਇਹ ਵੀ ਇੱਕ ਵਧੀਆ ਗੱਲ ਆ ਜੇ ਤੁਸੀਂ ਸਕਾਲਰਸ਼ਿਪ ਲੈ ਕੇ ਜਾਂਦੇ ਆ। ਤੇ ਜੇ ਤੁਸੀਂ ਰਿਫਿਊਜੀ ਆ ਜਾਂ ਹਿਊਮਨਿਟੇਰੀਅਨ, ਯੂਰਪ ਯੂਨੀਅਨ ਦੇ ਕਾਨੂੰਨ ਦੇ ਆਧਾਰ ਤੇ ਸਾਲ ਦਾ 6000 ਯੂਰੋ ਵੀ ਜਿਹੜਾ ਘੱਟੋ ਘੱਟ ਮਿਲ ਸਕਦੀ ਹੈ ਛੋਟ। ਸੋ ਇਹ ਚੀਜ਼ਾਂ ਵਾ। ਪਰ ਹੁਣ ਬਹੁਤੇ ਇਹ ਵੀ ਕਹਿੰਦੇ ਆ ਕਿ ਆਇਲਟਸ ਦੀ ਲੋੜ ਨਹੀਂ ਆ। ਕਈ ਜਿਹੜੇ ਕੋਰਸਿਸ ਵਾਸਤੇ ਹੋ ਸਕਦੀ ਆ, ਪਰ ਇਹਦੀ ਆਇਲਟਸ ਦੀ ਰਿਕੁਆਇਰਮੈਂਟ ਹੈਗੀ ਆ ਜਿਹੜੀ ਘੱਟੋ ਘੱਟ 5.5 ਬੈਂਡ ਆ। ਪਰ ਜੇ ਤੁਹਾਡੀ ਸਟੱਡੀ ਜਿਹੜੀ ਇੰਗਲਿਸ਼ ਸਟਰੀਮ ਵਿੱਚ ਹੋਈ ਆ, ਆਇਲਟਸ ਵਾਲੇ ਝੰਜਟ ਤੋਂ ਤੁਸੀਂ ਬਚ ਸਕਦੇ ਆ। ਸੋ ਇਹ ਇੱਕ ਤਰੀਕਾ ਹੈਗਾ। ਬਾਕੀ ਕਈ ਯੂਨੀਵਰਸਿਟੀਆਂ ਜਿਹੜੀਆਂ ਆਪਾਂ ਦੱਸੀਆਂ ਟੌਪ ਦੀਆਂ ਹੀ ਆ, ਉਹ 'ਚ ਆਇਲਟਸ ਮੋਸਟਲੀ ਰਿਕੁਆਇਰਡ ਹੈਗੀ ਆ। ਮਿਨੀਮਮ 5.5 ਬੈਂਡ ਬੈਚਲਰ ਲਈ, 6 ਪਲੱਸ ਜਿਹੜੇ ਬੈਂਡ ਵਾ ਉਹ ਮਾਸਟਰ ਜਾਂ ਉੱਤੋਂ PhD ਵਾਸਤੇ ਬੰਦੇ ਨੂੰ ਚਾਹੀਦੇ ਆ। ਸੋ ਇਹ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਮੈਂ ਸੋਚਿਆ ਡਿਸਕਸ ਕਰਾਂ, ਕਿਉਂਕਿ ਇੱਕ ਬਿਲਕੁਲ ਮੁਫਤ, ਬਿਨਾਂ 1 ਰੁਪਈਆ ਖਰਚੇ, ਉਲਟਾ 1250 ਯੂਰੋ ਮੰਥਲੀ ਮਿਲਣੇ, ਤੇ ਨਾਲ ਤੁਹਾਡੀ ਹੈਲਥ ਇੰਸ਼ੋਰੈਂਸ ਦੇ ਨਾਲ ਟਰੈਵਲ ਇੰਸ਼ੋਰੈਂਸ ਵੀ ਜਿਹੜੀ ਗਵਰਨਮੈਂਟ ਦੁਆਰਾ ਹੀ ਕਵਰ ਕੀਤੀ ਜਾਏਗੀ, ਵੀਜ਼ਾ ਕਾਸਟ ਵੀ ਤੇ TRC ਵੀ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਹੋਰ ਕਿਸੇ ਮੁਲਕ 'ਚ ਜਾਂ ਹੋਰ ਸਕਾਲਰਸ਼ਿਪ ਕਿਸੇ ਯੂਰਪ 'ਚ ਨਹੀਂ ਮਿਲਣੀਆਂ। ਸੋ ਇਹ ਮੌਕਾ ਵਾ, ਇਸ ਨੂੰ ਗਵਾਓ ਨਾ। ਦਿੱਤੇ ਹੋਏ ਲਿੰਕ ਡਿਸਕ੍ਰਿਪਸ਼ਨ ਤੇ ਜਲਦ ਤੋਂ ਜਲਦ ਜਾਓ ਤੇ ਅਪਲਾਈ ਕਰੋ। ਸੋ ਬਾਕੀ ਜ਼ਿਆਦਾ ਜਾਣਕਾਰੀ ਲਈ ਤੁਸੀਂ ਜਿਹੜੀਆਂ ਉਹ ਪੋਰਟਲ ਤੇ ਲਿੰਕ ਤੇ ਕਲਿੱਕ ਕਰੋਗੇ ਉੱਤੋਂ ਲੈ ਸਕਦੇ ਆ। ਸੋ ਮੇਰੇ ਵੱਲੋਂ ਜਿੰਨੀ ਰਿਸਰਚ ਹੋਈ ਆ, ਮੈਂ ਕੋਸ਼ਿਸ਼ ਕੀਤੀ ਜਾਣਕਾਰੀ ਦੇਣ ਦੀ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਵੇ, ਲਾਈਕ ਕਰਨਾ ਤੇ ਇਸ ਨੂੰ ਸ਼ੇਅਰ ਵੀ ਕਰਨਾ, ਕਮੈਂਟ ਕਰਕੇ ਦੱਸਣਾ ਕਿਵੇਂ ਲੱਗੀ। ਸੋ ਇਹੋ ਜਿਹੀਆਂ ਵੀਡੀਓ ਮੈਂ ਬਣਾਉਂਦਾ ਰਹਾਂ, ਤੁਹਾਡੀ ਸਪੋਰਟ ਦੀ ਲੋੜ ਆ। ਬਿਲਕੁਲ ਵੱਧ ਤੋਂ ਵੱਧ ਸਾਥ ਦੇਵੋ। ਤੇ ਬਾਕੀ ਆਪਾਂ ਬਹੁਤ ਜਲਦ ਜਿਹੜਾ ਆਪਣੇ ਟਰੈਵਲ ਵਿਦ ਰਿਆੜ ਸਾਹਿਬ ਤੇ ਬਲੌਗ ਪਾਉਣ ਜਾ ਰਹੇ ਹਾਂ। ਸੋ ਉਮੀਦ ਕਰਦਾ ਹਾਂ ਉਹ ਵੀ ਮੈਂ ਇੱਥੇ ਸ਼ੇਅਰ ਕਰਾਂਗਾ ਚੈਨਲ ਤੇ, ਤੁਸੀਂ ਪਸੰਦ ਕਰੋਗੇ। ਸੋ ਮਿਲਦੇ ਆ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰੱਖਾ।